प्लांट उत्थे लगाया गया जो अपनी किस्म का पहला प्लांट है, एक टोटली ऑटोमेटिक मशीन जो कि सफाई कमरिया की जो अपने बेडशीट्स ने जां टॉवल्स वगैरह ने उन्हां दी सफाई करन दी पूरी व्यवस्था असीं शुरू कीती। वास्ते एक चंगा अरेंजमेंट किया जाए, संगत बड़ी दूर तो चल के आउंदी, देशां विदेशां तो लोग इत्थे आउंदे आ, सारे देश दे विचों बड़ी श्रद्धा दे नाल लोग दर्शनां लई आउंदे ने। तो जे उन्हां नूं तुसीं कमरे दे विच उन्हां दी बेडशीट्स, उन्हां दे टॉवल्स, होर इस तरह दा जो चीज़ां ने, चादरां ने, वह भी सफाई उन्हां दी ठीक तरह नाल ना होवे तां एक बड़ा बड़ा इंप्रेशन पैंदा। एयरपोर्ट है जो कि काफ़ी टाइम तो बनया होया, चंगा एयरपोर्ट है, उहदे विच सारी फैसिलिटीज भी ने लेकिन फ्लाइट जिवें तुसीं दस्सिया कि जो पहले शुरू सी वह बंद है, उसनों दोबारा शुरू करन दी कोशिश असीं कर रहे हैं। तो उस वास्ते कुछ टेक्निकल इशूज ने वो सॉर्ट आउट किए जा रहे हैं, बड़ी जल्दी असीं फ्लाइट शुरू कर दें। मुताबक मतलब जो उन्हां दी तनखाह है जां उन्हां दे होर सहूलतां दित्तियां जा रही ने, उन्हां दे उपर जरूरी है कि असीं देखिए कि उन्हां नूं सहूलतां जो ने जां होर भी जो पत्ते वगैरह दिते जांदे ने वो ठीक ठाक होण, जो उन्हां दी जरूरत मुताबक होण। इस दे नाल ही मैं भी कहना चाहवांगा कि उन्हां दीआं जो रिस्पोंसिबिलिटीज ने उस मुताबक उन्हां नूं काम भी करना चाहिए। अब देख रहे हैं नो द टाइम्स पंजाब केसरी टीवी। सचखंड श्री हजूर साहिब के प्रशासक को लेकर अभी पिछले दिनों विवाद भी हुआ, क्योंकि वहां के जिलाधिकारी को जिस तरीके से नियुक्ति की गई थी उसके बाद जो है सिखों में एक रोष जो है वो हुआ था, और उसको लेकर कई सिख संगठनों ने जो है अलग अलग तरीके से सरकार पर दबाव बनाने की कोशिश की थी, लेकिन उसके बाद जो है डॉक्टर विजय सतबीर सिंह को इसकी कमान जो है सौंपी गई है। हमारे साथ खुद जो विजय सतबीर सिंह जी है वो मौजूद है। सर, जिस तरीके से नियुक्ति हुई है क्या कहेंगे इस नियुक्ति को लेकर? नहीं, देखिए कोई भी इस वेले विवाद नहीं है इस बारे विच, बिल्कुल ठीक ठाक है, और सरकार ने भी जो ठीक लग्या वो कदम उठाया है। बाकी मैं ये भी तुहानू कहना चाहवांगा कि इस जगह दे नाल श्री तख्त श्री हजूर साहब नांदेड़ दे नाल मेरा संबंध बड़ा पुराना है। 1979 दे विच जदों मैं सीओ जिला परिषद सी तां मैं 3 साल उत्थे सी, उस समय भी असीं गुरद्वारा साहब की सेवा करन दी कोशिश कीती, कई रस्ते वगैरह साफ करवाए, बनवाए, नवें रस्ते बनवाए गए, ते जो भी पॉसिबल सीगा एक सरकारी ऑफिसर दे नाते भी वो सेवा मैं कीती। उस तो बाद 2014-15 जदों सरकार ने फिर मैनू मौका दिता है इसका सेवा का, तां भी मैं पूरी कोशिश की और अपनी जो जिम्मेवारी सी उन्हें पूरा निभाया। हुण सरकार ने जो मौका दिता है बिल्कुल संगत दे मदद दे नाल ते गुरु महाराज दे आशीर्वाद दे नाल वो भी असीं पूरा करांगे। लेकिन सर कौन कौन से कार्यां हैं आपने वहाँ पर जाके जब कमान संभाली तो किस तरीके से आपने देखा कि किस कहाँ कहाँ जो है खामियां जो है वो देखने के लिए मिली? अगर बात करें चाहे एजुकेशन की बात करें, चाहे दूसरे डिपार्टमेंट की बात करें, चाहे सेवादारों की बात करें, कहाँ कहाँ खामियां आपको नज़र आई हैं? देखो, खामियां कहने की बजाय मैं कहना चाहूँगा कि बहुत सारा काम किया जा सकता है, बहुत सारा काम करने की जरूरत है जो असी शुरू कर दिता है जानते ही, जिमें कि मैं लाइब्रेरी देखी, एक अपना ओल्ड एज होम सी उत्थे वो भी देखा, असी उत्थे काफ़ी सुविधावां जो मुहैया कीतियां जा सकदियां ने वो देने की कोशिश की, एक लाइब्रेरी भी उत्थे बनवाई, लाइब्रेरी दे विच जो समान सानू चाहिए कंप्यूटर चाहिए वो भी दिते गए। इस तरह दियां बहुत सारियां चीज़ां असी कर सकते हैं, बहुत सारियां सेवावां असी शुरू कर सकते हैं, जो सेवावां उत्थे शुरू ने उन्हां विच सुधार किया जा सकता है। इस तो अलावा
ਜਿਵੇਂ ਕਿ ਤੁਹਾਨੂੰ ਪਤਾ ਹੀ ਹੋਏਗਾ, ਅਖਬਾਰਾਂ ਵਿੱਚ ਵੀ ਆਇਆ, ਇੱਕ ਬੜਾ ਵੱਡਾ ਵਾਸ਼ਿੰਗ ਪਲਾਂਟ ਉੱਥੇ ਲਗਾਇਆ ਗਿਆ ਜੋ ਆਪਣੀ ਕਿਸਮ ਦਾ ਪਹਿਲਾ ਪਲਾਂਟ ਹੈ। ਇੱਕ ਟੋਟਲੀ ਆਟੋਮੈਟਿਕ ਮਸ਼ੀਨ ਜੋ ਕਿ ਸਫਾਈ ਕਮਰਿਆਂ ਦੀ ਜੋ ਆਪਣੇ ਬੈੱਡ ਸ਼ੀਟਸ ਨੇ ਜਾਂ ਟਾਵਲਸ ਵਗੈਰਾ ਨੇ ਉਹਨਾਂ ਦੀ ਸਫਾਈ ਕਰਨ ਦੀ ਪੂਰੀ ਵਿਵਸਥਾ ਅਸੀਂ ਸ਼ੁਰੂ ਕੀਤੀ ਹੈ। ਸਰ ਕਿਸ ਤਰੀਕੇ ਦਾ ਇਹ ਕਾਰਜ ਕਰੇਗਾ ਜੋ ਵਾਸ਼ਿੰਗ ਪਲਾਂਟ ਜੋ ਹੈ ਉਹ ਲਗਾਇਆ ਗਿਆ ਹੈ? ਕਿਆ ਜੋ ਵਹਾਂ ਪਰ ਜੋ ਚਾਹੇ ਸਰਾਏ ਕੀ ਬਾਤ ਕਰੇ ਚਾਹੇ ਦੂਸਰੇ ਵਹਾਂ ਕੀ ਬਾਤ ਕਰੇ, ਤੋ ਜਿਸ ਤਰੀਕੇ ਸੇ ਕਪੜੇ ਵਹਾਂ ਪਰ ਗੰਦੇ ਹੋਤੇ ਹੈ, ਤੋ ਉਨਕੀ ਕਿਆ ਧੁਲਾਈ ਕਰੇਗਾ ਜਾਂ ਕਿਸ ਤਰੀਕੇ ਸੇ, ਔਰ ਕਿਤਨੀ ਬਚਤ ਜੋ ਹੈ ਇਸਕੀ ਜੋ ਹੈ ਗੁਰਦੁਆਰੇ ਕੋ ਹੋਗੀ? ਨਹੀਂ ਦੇਖੀਏ, ਬਚਤ ਦੇ ਨਾਲੋਂ ਜੋ ਸੰਗਤ ਨੂੰ ਜ਼ਰੂਰਤ ਹੈ ਉਸ ਨੂੰ ਅਸੀਂ ਮੁੱਖ ਆਪਣੇ ਰੂਪ ਵਿੱਚ ਧਿਆਨ 'ਚ ਰੱਖਿਆ ਹੈ। ਅਤੇ ਕਿਉਂਕਿ ਪੈਸੇ ਤਾਂ ਠੀਕ ਹੈ, ਮਤਲਬ ਖਰਚ ਤਾਂ ਆਉਂਦਾ ਹੀ ਹੈ ਜਦੋਂ ਵੀ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ, ਪਰ ਇਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਸੰਗਤ ਵਾਸਤੇ ਇੱਕ ਚੰਗਾ ਅਰੇਂਜਮੈਂਟ ਕੀਤਾ ਜਾਏ। ਸੰਗਤ ਬੜੀ ਦੂਰ ਤੋਂ ਚੱਲ ਕੇ ਆਉਂਦੀ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆਉਂਦੇ ਹੈ, ਸਾਰੇ ਦੇਸ਼ ਦੇ ਵਿੱਚੋਂ ਬੜੀ ਸ਼ਰਧਾ ਦੇ ਨਾਲ ਲੋਕ ਦਰਸ਼ਨਾਂ ਲਈ ਆਉਂਦੇ ਨੇ। ਅਤੇ ਜੇ ਉਹਨਾਂ ਨੂੰ ਤੁਸੀਂ ਕਮਰੇ ਦੇ ਵਿੱਚ ਉਹਨਾਂ ਦੀ ਬੈੱਡ ਸ਼ੀਟਸ, ਉਹਨਾਂ ਦੇ ਟਾਵਲਸ, ਹੋਰ ਇਸ ਤਰ੍ਹਾਂ ਦਾ ਜੋ ਚੀਜ਼ਾਂ ਨੇ, ਚਾਦਰਾਂ ਨੇ, ਉਹ ਵੀ ਸਫਾਈ ਉਹਨਾਂ ਦੀ ਠੀਕ ਤਰ੍ਹਾਂ ਨਾਲ ਨਾ ਹੋਵੇ ਤਾਂ ਇੱਕ ਬੜਾ ਭੈੜਾ ਇੰਪ੍ਰੈਸ਼ਨ ਪੈਂਦਾ ਹੈ, ਔਰ ਲੋਕਾਂ ਲਈ ਵੀ, ਲੋਕਾਂ ਨੂੰ ਵੀ ਠੀਕ ਨਹੀਂ ਲੱਗਦਾ, ਸੰਗਤ ਨੂੰ ਵੀ ਇਹ ਠੀਕ ਨਹੀਂ ਲੱਗਦਾ। ਇਸ ਕਰਕੇ ਅਸੀਂ ਇਸ ਸਾਰੀ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆ ਇਸ ਤਰ੍ਹਾਂ ਦਾ ਅਰੇਂਜਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਇਹਦਾ ਬਹੁਤ ਹੀ ਫਾਇਦਾ ਜੋ ਆਉਣ ਵਾਲੇ ਸਾਡੇ ਦਰਸ਼ਕ ਨੇ ਜਾਂ ਸੰਗਤ ਹੈ ਉਹਨਾਂ ਨੂੰ ਹੋਏਗਾ। ਲੇਕਿਨ ਸਰ ਅਗਰ ਬਾਤ ਕਰੇ ਜਿਸ ਤਰੀਕੇ ਸੇ ਲਗਾਤਾਰ ਆਪਕੀ ਤਰਫ ਸੇ ਕਾਮ ਕੀਏ ਜਾ ਰਹੇ ਹੈ, ਨਦੇੜ ਸਾਹਿਬ ਜਾਣੇ ਕੇ ਲੀਏ ਕਹੀਂ ਨਾ ਕਹੀਂ ਲੋਕੋ ਕੋ ਦਿੱਕਤੋਂ ਕਾ ਵੀ ਸਾਹਮਣਾ ਕਰਨਾ ਪੜਤਾ ਹੈ, ਇੱਕ ਸਮੇਂ ਜੋ ਹੈ ਉਹ ਕਾਫੀ ਲੱਗਤਾ ਹੈ। ਪਿਛਲੇ ਦਿਨੋਂ ਜੋ ਹੈ ਇੱਕ ਫਲਾਈਟ ਵੀ ਸ਼ੁਰੂ ਕੀ ਗਈ ਤੀ, ਅਬ ਜੋ ਫਿਲਹਾਲ ਜੋ ਹੈ ਬੰਦ ਹੈ, ਉਸਕੇ ਲੀਏ ਕਿਆ ਕਾਮ ਜੋ ਹੈ ਆਪਕੀ ਤਰਫ ਸੇ ਕੀਆ ਜਾ ਰਹਾ ਹੈ? ਦੇਖੋ, ਨਾਂਦੇੜ ਇੱਕ ਏਅਰਪੋਰਟ ਹੈ ਜੋ ਕਿ ਕਾਫੀ ਟਾਈਮ ਤੋਂ ਬਣਿਆ ਹੋਇਆ, ਚੰਗਾ ਏਅਰਪੋਰਟ ਹੈ, ਉਹਦੇ ਵਿੱਚ ਸਾਰੀ ਫੈਸਿਲਿਟੀਜ਼ ਵੀ ਨੇ। ਲੇਕਿਨ ਫਲਾਈਟ ਜਿਵੇਂ ਤੁਸੀਂ ਦੱਸਿਆ ਕਿ ਜੋ ਪਹਿਲੇ ਸ਼ੁਰੂ ਸੀ ਉਹ ਬੰਦ ਹੈ, ਉਸ ਨੂੰ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਅਤੇ ਉਸ ਵਾਸਤੇ ਕੁਛ ਟੈਕਨੀਕਲ ਇਸ਼ੂਜ਼ ਨੇ, ਉਹ ਸਾਰਟ ਆਊਟ ਕੀਤੇ ਜਾ ਰਹੇ ਨੇ, ਬੜੀ ਜਲਦੀ ਅਸੀਂ ਫਲਾਈਟ ਸ਼ੁਰੂ ਕਰ ਦਿਆਂਗੇ। ਤੋ ਕਬ ਤੱਕ ਕਿਆ ਕੋਈ ਬਾਤਚੀਤ ਹੋਈ ਹੈ ਆਪਕੋ ਇਸ ਮੁਤਲਕ, ਜਾਂ ਫਿਰ ਕੋਈ ਕਿਆ ਕਬ ਤੱਕ ਇਹ ਸ਼ੁਰੂ ਹੋਣੇ ਕੀ ਉਮੀਦ ਹੈ? ਹਾਂ, ਸਰਕਾਰੀ ਅਫਸਰਾਂ ਦੇ ਨਾਲ ਗੱਲਬਾਤ ਹੋ ਰਹੀ ਹੈ, ਅਤੇ ਸਟੇਟ ਗੌਰਮੈਂਟ, ਸੈਂਟਰਲ ਗੌਰਮੈਂਟ ਦੋਹਾਂ ਦੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਜੋ ਫਲਾਈਟ ਹੈ ਉਹ ਸ਼ੁਰੂ ਕੀਤੀ ਜਾ ਸਕੇ। ਮੈਨੂੰ ਲੱਗਦਾ ਹੈ ਕਿ ਆਉਣ ਵਾਲੇ 1-2 ਮਹੀਨੇ ਦੇ ਅੰਦਰ ਅੰਦਰ ਅਸੀਂ ਫਲਾਈਟ ਸ਼ੁਰੂ ਕਰ ਸਕਾਂਗੇ। ਸਰ ਹੋਰ ਕੌਣ ਕੌਣ ਸੇ ਕਾਮ ਹੈ ਜੋ ਆਪਕੀ ਤਰਫ ਸੇ ਜੋ ਹੈ ਵਹਾਂ ਪਰ ਕਰਨੇ ਵਾਲੇ ਹੈ, ਅਗਰ ਆਪਣੇ ਸਕੂਲ ਐਜੂਕੇਸ਼ਨ ਕੀ ਦੇਖਾ ਹੋ ਜਾ ਕੇ, ਜਾਂ ਫਿਰ ਕਿਸ ਤਰੀਕੇ ਕੇ ਸੇਵਾਦਾਰੋ ਕਾ, ਕਿਉਂਕਿ ਸੇਵਾਦਾਰੋ ਕੋ ਸਬਸੇ ਜੋ ਕਮ ਤਨਖਾਹ ਸੇਵਾਦਾਰੋ ਕੀ ਹੋਤੀ ਹੈ, ਕਾਮ ਜ਼ਿਆਦਾ ਹੋਤਾ ਹੈ, ਉਨਕੋ ਕਿਸ ਤਰੀਕੇ ਸੇ ਬੜਾਇਆ ਜਾਏ, ਇਸਕੋ ਲੇਕਰ ਵੀ ਆਪਕੀ ਤਰਫ ਸੇ ਕੋਈ ਕਿਆ ਆਗੇ ਆਉਣੇ ਵਾਲੇ ਦਿਨੋਂ ਮੇਂ ਕਾਮ ਕੀਏ ਜਾਏਂਗੇ? ਨਹੀਂ, ਇਹ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। ਸੇਵਾਦਾਰਾਂ ਦੇ ਮੁਤਾਬਕ, ਮਤਲਬ ਜੋ ਉਹਨਾਂ ਦੀ ਤਨਖਾਹ ਹੈ ਜਾਂ ਉਹਨਾਂ ਦੇ ਹੋਰ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਜ਼ਰੂਰੀ ਹੈ ਕਿ ਅਸੀਂ ਦੇਖੀਏ ਕਿ ਉਹਨਾਂ ਨੂੰ ਸਹੂਲਤਾਂ ਜੋ ਨੇ ਜਾਂ ਹੋਰ ਵੀ ਜੋ ਪੱਤੇ ਵਗੈਰਾ ਦਿੱਤੇ ਜਾਂਦੇ ਨੇ ਉਹ ਠੀਕ ਠਾਕ ਹੋਣ, ਜੋ ਉਹਨਾਂ ਦੀ ਜ਼ਰੂਰਤ ਮੁਤਾਬਕ ਹੋਣ। ਇਸ ਦੇ ਨਾਲ ਹੀ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਉਹਨਾਂ ਦੀਆਂ ਜੋ ਰਿਸਪੋਂਸੀਬਿਲਿਟੀਜ਼ ਨੇ ਉਸ ਮੁਤਾਬਕ ਉਹਨਾਂ ਨੂੰ ਕੰਮ ਵੀ ਕਰਨਾ ਚਾਹੀਦਾ। ਸਭ ਤੋਂ ਵੱਡੀ ਚੀਜ਼ ਹੈ ਅੱਜ ਕਿ ਜੋ ਆਪਣੇ ਸੇਵਾਦਾਰ ਨੇ ਉਹਨਾਂ ਦਾ ਜੋ ਬਿਹੇਵੀਅਰ ਹੈ ਆਪਣੇ ਆਉਣ ਵਾਲੀ ਸੰਗਤ ਦੇ ਨਾਲ, ਆਉਣ ਵਾਲੇ ਜੋ ਆਪਣੇ ਸ਼ਰਧਾਲੂ ਨੇ ਉਹਨਾਂ ਦੇ ਨਾਲ, ਉਹ ਸਹੀ ਹੋਣਾ ਚਾਹੀਦਾ। ਅਸੀਂ ਉਹਨਾਂ ਲਈ ਇੱਕ ਟ੍ਰੇਨਿੰਗ ਵੀ, ਆਪਣਾ ਟ੍ਰੇਨਿੰਗ ਦੇਣ ਦਾ ਵੀ ਇੱਕ ਸਾਡਾ ਪ੍ਰੋਗਰਾਮ ਹੈ, ਉਹ ਛੇਤੀ ਸ਼ੁਰੂ ਕਰਾਂਗੇ। ਅਤੇ ਇੱਕ ਕੋਡ ਆਫ ਕੰਡਕਟ ਆਪਣੇ ਜੋ ਸੇਵਾਦਾਰ ਹੈ ਉਹਨਾਂ ਵਾਸਤੇ ਅਸੀਂ ਜਾਰੀ ਕਰਾਂਗੇ। ਲੇਕਿਨ ਸਰ ਅਗਰ ਬਾਤ ਕਰੇ ਕੋਡ ਆਫ ਕੰਡਕਟ ਕੀ ਆਪਣੇ ਬਾਤ ਕਰੀ, ਲੇਕਿਨ ਜਿਸ ਤਰੀਕੇ ਸੇ ਐਜੂਕੇਸ਼ਨ ਮੇਂ ਵੀ ਜਿਸ ਤਰੀਕੇ ਸੇ ਅਵਲ ਹੈ ਨਦੇੜ ਸਾਹਿਬ, ਐਜੂਕੇਸ਼ਨ ਵਹਾਂ ਪੇ ਸਕੂਲ ਵੀ ਬਹੁਤ ਸਾਰੇ ਹੈ, ਉਨਮੇਂ ਵੀ ਅੱਜ ਕੱਲ੍ਹ ਇੱਕ ਕਰਪਸ਼ਨ ਕੀ ਬਾਤ ਆਈ ਸਾਹਮਣੇ ਆਈ ਹੈ, ਜਿਸ ਮੇਂ ਕਈ ਲੋਕੋ ਕੋ ਸਸਪੈਂਡ ਵੀ ਜੋ ਹੈ ਉਹ ਕੀਆ ਗਿਆ ਹੈ, ਕਿਸ ਤਰੀਕੇ ਸੇ ਉਸਕੋ ਦੇਖਾ ਜਾ ਰਿਹਾ ਆਪਕੀ ਤਰਫ ਸੇ? ਨਹੀਂ, ਮੈਂ ਪਹਿਲਾਂ ਹੀ ਸਪਸ਼ਟ ਕੀਤਾ ਹੈ ਕਿ ਜੋ ਵੀ ਕੋਈ ਇਨਵੋਲਵਡ ਹੋਏਗਾ ਕਰਪਸ਼ਨ ਦੇ ਕੇਸਿਸ ਵਿੱਚ ਜਾਂ ਸਕੈਮ ਦੇ ਵਿੱਚ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਸਾਡੀ ਜਿਹੜੀ ਪਾਲਿਸੀ ਹੈ ਕਰਪਸ਼ਨ ਦੇ ਵਾਸਤੇ ਜ਼ੀਰੋ ਟਾਲਰੈਂਸ ਦੀ ਪਾਲਿਸੀ ਹੈ, ਉਸ ਦੇ ਉੱਪਰ ਚੱਲਦਿਆਂ ਹੋਇਆਂ
सख्त तो सख्त कार्रवाई इस तरह के जो लोग है उन्होंने खिलाफ की जाएगी। सो बिल्कुल ये थे विजय सतबीर सिंह जी, जिन्होंने नवोदय टाइम्स पंजाब केसरी के साथ खास बातचीत की। दिल्ली से कमल कुमार कंसल, नवोदय टाइम्स पंजाब केसरी।